हाँ जी, सत श्री अकाल दोस्तों, तुहाडा स्वागत है जी साडे यूट्यूब चैनल हरीका जॉब अलर्ट ते। दोस्तों, जेकर तुसी चैनल नूं पहली बार विजिट कर रहे हो, चैनल नूं सबसक्राइब कर लो, बैल आइकन दबा लो हर नवीं अपडेट दे लई। तो दोस्तों, बाबा फ्री यूनिवर्सिटी ऑफ हैल्थ साइंसिस फरीदकोट वालों एक अपडेट आई है। तो इस अपडेट दे विच एक तां शेड्यूल जारी किया गया डॉक्यूमेंट वैरीफिकेशन का, जिहड़ियां फार्मासिस्ट दीयां पोस्टां आईयां सी, फार्मेसी ऑफिसर दीयां, तां इन्हां दा पेपर आ जिहड़ा अक्तूबर 2020 ਦੇ ਵਿੱਚ ਹੋਇਆ ਸੀ। 11 ਅਕਤੂਬਰ 2020 ਨੂੰ ਇਹਨਾਂ ਦਾ ਸ਼ਡਿਊਲ ਜਾਰੀ ਹੋ ਚੁੱਕਿਆ ਡਾਕੂਮੈਂਟ ਵੈਰੀਫਿਕੇਸ਼ਨ ਦਾ। ਤੇ ਇਹ 29/6/21 ਤੇ 30/6/21 ਨੂੰ ਤੁਹਾਡੀ ਵੈਰੀਫਿਕੇਸ਼ਨ ਹੋਣੀ ਆ। ਓਪਨ ਕੈਟਾਗਰੀ ਸੀਰੀਅਲ ਨੰਬਰ 1094 ਤੋਂ 1240 ਤੱਕ, 1241 ਤੋਂ 1391, SC R&O 246 ਤੋਂ 328, BC 201 ਤੋਂ 267। ਤੇ ਮੈਰਿਟ ਲਿਸਟਾਂ ਨੇ ਜਿਹੜੀਆਂ ਇਹ ਜਾਰੀ ਹੋ ਚੁੱਕੀਆਂ ਨੇ। ਇਸ ਲਿੰਕ ਤੇ ਕਲਿੱਕ ਕਰੋਗੇ ਫਰਦਰ ਤੁਸੀਂ ਮੈਰਿਟ ਲਿਸਟ ਜਾਰੀ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਦੋਸਤੋ, ਇਹਦੇ ਲਈ ਜੋ ਵੀ ਫੀਸ ਵਗੈਰਾ ਹੁੰਦੀ ਹੈ ਕਾਉਂਸਲਿੰਗ ਦੀ, ਉਹ 1000 ਰੁਪਇਆ ਫੀਸ ਹੁੰਦੀ ਹੈ, 500 SC ਦੀ, 1000 ਜਨਰਲ ਦੀ। ਇਹ ਤੁਸੀਂ ਆਪਣਾ ਨਾਲ ਲੈ ਕੇ ਜਾਣੇ, ਆਪਣੇ ਓਰੀਜਨਲ ਡਾਕੂਮੈਂਟਸ ਪਲੱਸ ਫੋਟੋਕਾਪੀਜ਼ ਨਾਲ ਲੈ ਕੇ ਜਾਣੀਆਂ। ਜਿਨ੍ਹਾਂ ਦਾ ਵੀ ਲਿਸਟ ਦੇ ਵਿੱਚ ਨਾਮ ਆਇਆ ਉਹ ਕਾਉਂਸਲਿੰਗ ਅਟੈਂਡ ਜਿਹੜੇ ਕਰ ਸਕਦੇ ਆ। ਤੇ ਉਸ ਤੋਂ ਬਾਅਦ ਦੋਸਤੋ, ਸੈਕਿੰਡ ਜਿਹੜੀ ਅਪਡੇਟ ਆਈ ਆ ਉਹ ਕਲਰਕ ਦੀ ਪੋਸਟ ਦੇ ਲਈ ਆਈ ਆ। BFUHS ਬਾਬਾ ਫਰੀ ਯੂਨੀਵਰਸਿਟੀ ਨੇ ਕਲਰਕ ਰੱਖਣੇ ਸੀਗੇ। ਵੇਰੀਅਸ ਪੋਸਟਾਂ ਸੀ, ਜਿਹਦੇ ਵਿੱਚ ਕਲਰਕ ਦੀਆਂ 20 ਸੀ, ਕੈਸ਼ੀਅਰ ਦੀ 1 ਸੀ, ਕਲਰਕ ਪਲੱਸ ਕੈਸ਼ੀਅਰ ਦੀਆਂ 10 ਪੋਸਟਾਂ ਸੀ। ਤੇ ਲੰਮੇ ਸਮੇਂ ਤੋਂ ਪੋਸਟਾਂ ਚੱਲਦੀਆਂ ਆ ਰਹੀਆਂ ਨੇ। ਲਗਭਗ 2020 ਦੇ ਵਿੱਚ ਇਹਦਾ ਐਗਜ਼ਾਮ ਵਗੈਰਾ ਹੋਇਆ ਸੀ, ਟਾਈਪਿੰਗ ਹੋਈ ਸੀ। ਤੇ ਇਹਦੇ ਵਿੱਚ ਇੰਗਲਿਸ਼ ਪੰਜਾਬੀ ਟਾਈਪਿੰਗ ਮੰਗੀ ਸੀ ਇਹਨਾਂ ਨੇ 30 ਸ਼ਬਦ ਪ੍ਰਤੀ ਮਿੰਟ ਦੀ। ਤੇ ਕੈਂਡੀਡੇਟਸ ਤੋਂ ਟਾਈਪਿੰਗ ਨਹੀਂ ਹੋ ਰਹੀ, ਠੀਕ ਹੈ। ਕੈਂਡੀਡੇਟਸ ਜਿਹੜੇ ਬਾਹਰ ਹੁੰਦੇ ਜਾ ਰਹੇ ਆ, ਜਿਨ੍ਹਾਂ ਦਾ ਮੈਰਿਟ ਦੇ ਵਿੱਚ ਨਾਮ ਸੀ, ਕਾਫੀ ਕੈਂਡੀਡੇਟ ਬਾਹਰ ਹੋ ਚੁੱਕੇ ਆ, ਟਾਈਪਿੰਗ ਕਲੀਅਰ ਨਹੀਂ ਹੋ ਰਹੀ। ਤੇ ਹੁਣ ਇਹਨਾਂ ਨੇ ਫੇਰ ਫਰਦਰ ਪੰਜ ਕੈਂਡੀਡੇਟ ਬੁਲਾਏ ਇਹਨਾਂ ਨੇ 29/6/21 ਨੂੰ ਸਵੇਰੇ 10 ਤੋਂ 11, ਠੀਕ ਹੈ। ਲਿਸਟ ਜਾਰੀ ਹੋ ਚੁੱਕੀ ਹੈ, ਇਹ ਵੈਬਸਾਈਟ 'ਤੇ ਹੀ ਚੈੱਕ ਕਰ ਸਕਦੇ ਹੋ ਤੁਸੀਂ। ਇਸ ਲਿੰਕ 'ਤੇ ਕਲਿੱਕ ਕਰਕੇ ਸ਼ਡਿਊਲ ਆਫ ਇੰਗਲਿਸ਼ ਐਂਡ ਪੰਜਾਬੀ ਟਾਈਪਿੰਗ ਟੈਸਟ ਫਰਦਰ ਤੁਸੀਂ ਇਹਨਾਂ ਦੀ ਲਿਸਟ ਚੈੱਕ ਕਰ ਸਕਦੇ ਹੋ। ਉਸ ਲਿਸਟ ਦੇ ਵਿੱਚ ਜਿਹੜੇ ਕੈਂਡੀਡੇਟ ਨੇ ਉਹਨਾਂ ਨੇ ਜਾਣਾ। ਤੇ ਇੱਥੇ ਇੰਸਟਰਕਸ਼ਨਸ ਲਿਖੀਆਂ ਹੋਈਆਂ ਨੇ, ਆਪਣੇ ਇੰਸਟਰਕਸ਼ਨ ਵਗੈਰਾ ਸਾਰੀਆਂ ਪੜ੍ਹ ਕੇ ਫਿਰ ਜਾਣਾ ਤੁਸੀਂ, ਠੀਕ ਹੈ। ਤੇ ਤੀਜੀ ਜਿਹੜੀ ਵੱਡੀ ਅਪਡੇਟ ਮੈਂ ਤੁਹਾਨੂੰ ਦੇਣ ਲੱਗਿਆ ਜੀ, ਜਿਹੜੀ ਸੁਪਰਵਾਈਜ਼ਰ ਦੀ ਪੋਸਟ ਸੀਗੀ, ਠੀਕ ਹੈ। ਸੁਪਰਵਾਈਜ਼ਰ ਦੀਆਂ 100 ਤੇ ਦੋਸਤੋ, ਜਿਹੜੀਆਂ 112 ਅਸਾਮੀਆਂ ਸੁਪਰਵਾਈਜ਼ਰ ਦੀਆਂ ਜਿਹੜੀਆਂ ਅਨਾਊਂਸ ਹੋਈਆਂ ਸੀ, ਉਹਦੇ ਵਿੱਚ ਮੈਂ ਤੈਨੂੰ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਉਹਦੀ ਵਿਦਿਅਕ ਯੋਗਤਾ, ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਸੰਬੰਧ ਦੇ ਵਿੱਚ, ਠੀਕ ਹੈ। ਕਿਉਂਕਿ ਕਾਫੀ ਜ਼ਿਆਦਾ ਕੈਂਡੀਡੇਟਸ ਦੀਆਂ ਕੁਐਰੀਜ਼ ਆਉਂਦੀਆਂ ਨੇ ਇਸ ਦੇ ਰਿਗਾਰਡਿੰਗ ਕਿ ਕੌਣ ਐਲੀਜੀਬਲ ਹੈ, ਕੌਣ ਨਹੀਂ ਐਲੀਜੀਬਲ, ਠੀਕ ਹੈ। ਤੁਸੀਂ ਬੜੇ ਧਿਆਨ ਨਾਲ ਇਹ ਲਾਈਨ ਪੜ੍ਹੋ। should be a graduate from a recognized university or institution in any of the subjects, ਠੀਕ ਹੈ। ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਠੀਕ ਹੈ। ਤੇ ਇਹਨਾਂ ਸਬਜੈਕਟਸ ਦੇ ਵਿੱਚੋਂ ਕਿਸੇ ਵੀ ਇੱਕ ਸਬਜੈਕਟ ਦੇ ਵਿੱਚ ਹੋਣੇ ਚਾਹੀਦੇ ਹੋ ਗ੍ਰੈਜੂਏਟ, ਠੀਕ ਹੈ। ਤਾਂ ਇਹ ਲਾਈਨ ਬੜੀ ਅਹਿਮ ਆ ਕਿ ਕਿਸੇ ਇੱਕ ਸਬਜੈਕਟ ਦੇ ਵਿੱਚ, ਇਹਨਾਂ ਸਾਰਿਆਂ ਦੇ ਵਿੱਚੋਂ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋ, ਠੀਕ ਹੈ। ਹੁਣ ਕਿਸੇ ਇੱਕ ਸਬਜੈਕਟ ਤੋਂ ਭਾਵ ਹੈ ਕਿ ਤੁਹਾਡੀ ਗ੍ਰੈਜੂਏਸ਼ਨ ਉਸ ਪਰਟੀਕੂਲਰ ਸਬਜੈਕਟ ਦੇ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ। ਜੇਕਰ ਤੁਸੀਂ ਹੋਮ ਸਾਇੰਸ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੈ ਤਾਂ ਤੁਹਾਡੀ ਹੋਮ ਸਾਇੰਸ ਦੇ ਵਿੱਚ ਹੋਣੀ ਚਾਹੀਦੀ ਹੈ। ਹੁਣ ਇੱਥੇ ਇਹ ਨਹੀਂ ਹੈਗਾ ਕਿ ਤੁਸੀਂ ਬੈਚਲਰ ਆਫ ਆਰਟਸ ਡਿਗਰੀ ਕੀਤੀ ਹੈ, BA ਕੀਤੀ ਹੈ, ਅਤੇ ਉਹਦੇ ਵਿੱਚ ਤੁਸੀਂ ਇਹ ਇੱਕ ਸਬਜੈਕਟ ਪੜ੍ਹਿਆ ਹੋਇਆ ਤਾਂ ਤੁਸੀਂ ਐਲੀਜੀਬਲ ਹੋ ਜਾਓਗੇ। ਨਹੀਂ, ਇਹ ਗੱਲ ਬਿਲਕੁਲ ਨਹੀਂ ਹੈਗੀ। ਉਹ ਤੁਸੀਂ ਤਾਂ ਐਲੀਜੀਬਲ ਹੋਵੋਗੇ ਜੇਕਰ ਤੁਸੀਂ ਸਿੰਪਲ BA ਕੀਤੀ ਹੈ ਜਾਂ BCA ਕੀਤੀ ਹੈ, BBA ਕੀਤੀ ਹੈ, BCom ਕੀਤੀ ਹੈ। ਤੁਸੀਂ ਤਾਂ ਐਲੀਜੀਬਲ ਹੋਵੋਗੇ ਜੇਕਰ ਤੁਹਾਡੇ ਕੋਲ 3 ਸਾਲ ਦਾ ਐਕਸਪੀਰੀਅੰਸ ਹੈਗਾ ਐਜ਼ ਬਾਲ ਸੇਵਿਕਾ, ਗ੍ਰਾਮ ਸੇਵਿਕਾ ਜਾਂ ਫਿਰ ਆਂਗਨਵਾੜੀ ਵਰਕਰ। ਇਹਨਾਂ ਦੇ ਵਿੱਚੋਂ ਤੁਹਾਡੇ ਕੋਲ ਕੋਈ ਵੀ ਐਕਸਪੀਰੀਅੰਸ ਹੈ 3 ਸਾਲ ਦਾ, ਤਾਂ ਤੁਸੀਂ ਸਿੰਪਲ ਗ੍ਰੈਜੂਏਸ਼ਨ ਨਾਲ ਐਲੀਜੀਬਲ ਹੋਵੋਗੇ, ਠੀਕ ਹੈ। ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਕਾਫੀ ਕੈਂਡੀਡੇਟ ਇੱਦਾਂ ਹੀ ਫਾਰਮ ਭਰੇ ਜਾ ਰਹੇ ਆ, ਉਹਨਾਂ ਦੀ ਟਾਈਮ ਵੇਸਟੇਜ ਐਂਡ ਮਨੀ ਵੇਸਟੇਜ ਆ, ਠੀਕ ਹੈ। ਤੇ ਇਸ ਚੀਜ਼ ਨੂੰ ਬੜੇ ਧਿਆਨ ਨਾਲ ਦੁਬਾਰਾ ਪੜ੍ਹ ਲਓ। ਇੰਸਟਰਕਸ਼ਨਸ ਇਹਨਾਂ ਨੇ ਬੜੀਆਂ ਦਿੱਤੀਆਂ ਹੋਈਆਂ ਨੇ, ਤੇ ਜਿਹੜੇ ਸਿੰਪਲ ਹੈ ਉਹ ਐਕਸਪੀਰੀਅੰਸ ਨਾਲ ਹੀ ਐਲੀਜੀਬਲ ਹੈ, ਬਿਲਕੁਲ, ਠੀਕ ਹੈ। ਤੇ ਇਹ ਤੁਸੀਂ ਡਿਗਰੀਜ਼ ਸਰਚ ਵੀ ਕਰ ਸਕਦੇ ਹੋ, ਜਿਵੇਂ BA ਵਿਦ ਸਾਈਕੋਲੋਜੀ, ਠੀਕ ਹੈ। ਤਾਂ ਕੱਲੀ ਡਿਗਰੀ ਇਹ ਅਲੱਗ ਹੁੰਦੀ ਹੈ ਇਹਨਾਂ ਸਬਜੈਕਟਸ ਦੀ, ਠੀਕ ਹੈ। ਜਿਵੇਂ BA ਸੋਸ਼ਲ ਵਰਕ ਇਹ ਅਲੱਗ ਹੁੰਦੀ ਹੈ। ਤਾਂ ਇਹ ਤੁਸੀਂ ਆਪਣਾ ਜਾਂਚ ਪਰਖ ਲਓ ਸਾਰਾ, ਠੀਕ ਹੈ। ਤੇ ਬਾਕੀ ਇਹ ਅਪਡੇਟਸ ਆਈਆਂ ਸੀ ਬਾਬਾ ਫਰੀ ਯੂਨੀਵਰਸਿਟੀ ਵੱਲੋਂ, ਇਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੇ ਹੋਰ ਅਪਡੇਟਸ ਲਈ ਸਾਡੇ ਨਾਲ ਤੁਸੀਂ ਬਣੇ ਰਹੋ, ਜੁੜੇ ਰਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।